ਸਤਿ ਸ਼੍ਰੀ ਅਕਾਲ ਜੀ ਪੰਜਾਬ ਹਰਿਆਣਾ ਹਿਮਾਚਲ ਦੇਖ ਰਹੇ ਤੁਸੀਂ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਬੁਲੇਟਿਨ ਦਾ ਕਰਾਂਗੇ ਆਗਾਜ਼ ਆਮ ਆਦਮੀ ਪਾਰਟੀ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਰਾਜ ਸਭਾ ਭੇਜੇਗੀ ਉੱਥੇ ਕੀ ਵਿਕਰਮਜੀਤ ਸਿੰਘ ਸਾਹਨੀ ਨੂੰ ਵੀ ਆਪਣੇ ਰਾਜ ਸਭਾ ਦੇ ਲਈ ਉਮੀਦਵਾਰ ਬਣਾਇਆ ਆਖਰ ਕੌਣ ਨੇ ਇਸ ਸ਼ਖਸੀਅਤਾਂ ਤੇ ਸਮਾਜ ਦੀ ਭਲਾਈ ਦੇ ਕਿਹੜੇ ਕਿਹੜੇ ਕੰਮ ਇਹਨਾਂ ਦੇ ਵੱਲੋਂ ਕੀਤੇ ਗਏ ਨੇ ਇਸ ਰਿਪੋਰਟ ਦੇ ਜ਼ਰੀਏ ਸਮਝਣ ਦੀ ਕੋਸ਼ਿਸ਼ ਕਰਦੇ ਹਾਂ आखिरकार आम आदमी पार्टी ने राज्यसभा सीटा जिहड़ियां दो जिन्हां दे हुण चोणां होणियां है उस लई अपने उम्मीदवारां दा जिहड़ा है ऐलान कर दिता है और दस दईए कि उह दो नाम ने संत बलबीर सिंह सीचेवाल ते दूसरे ने विक्रमजीत सिंह साहनी दोनों जिहड़े हैगे आ पद्म श्री अवार्डी हैगे ने और दस दईए कि जी मीडिया ने इन्हां चों इक नाम बलबीर सिंह सीचेवाल सब तो पहला अपने सूत्रां दे हवाले तो नशर कीता सी तुहाडे तक खबर पहुँचाई सी कि संत बलबीर सिंह सीचेवाल राज्यसभा दे जिहड़े हैगे उम्मीदवार हो सकदे आम आदमी पार्टी दे ते उस ते मोहर हुण लग चुकी हैगी है। आम आदमी पार्टी ने राज्यसभा चोणां लई अपने पत्ते खोल दिते हन। पार्टी ने वातावरण प्रेमी संत बलबीर सिंह सीचेवाल अते पद्म श्री विक्रमजीत सिंह साहनी नूं राज्यसभा लई नामजद कीता है। मुख्यमंत्री भगवंत मान ने ट्वीट कर फैसले दा खुलासा कीता। मैनूं सूचित करदे होए बहुत खुशी हो रही है कि आम आदमी पार्टी दो पद्म श्री अवार्ड नाल सन्मानित शख्सियतां नूं राज्यसभा मैंबर नामजद कर रही हैं। एक वातावरण प्रेमी पद्म श्री संत बलबीर सिंह सीचेवाल ते दूजे पंजाबी कल्चर नाल संबंधित पद्म श्री विक्रमजीत सिंह साहनी दोवां नूं मेरे वल्लों शुभकामनावां। ਸਾਰੀਆਂ ਸੰਗਤਾਂ ਦਾ ਵੀ ਧੰਨਵਾਦ ਕਰਦੇ ਅਤੇ ਆਸ ਕਰਦੇ ਹਾਂ ਕਿ ਜਿਹੜੇ ਮੁੱਦੇ ਅਸੀਂ ਲਗਾਤਾਰ ਹਵਾ ਪਾਣੀ ਧਰਤੀ ਨੂੰ ਬਚਾਉਣ ਵਾਸਤੇ ਉਠਾ ਰਹੇ ਹਾਂ ਤੋ ਇਹ ਜਿੰਨੀਆਂ ਵੀ ਹਵਾ ਪਾਣੀ ਧਰਤੀ ਅਤੇ ਜਿਹੜੀਆਂ ਹੋਰ ਸਾਡੇ ਪੰਜਾਬ ਦੀ ਸਮੱਸਿਆ ਉਹਨਾਂ ਨੂੰ ਉਸ ਸੰਬੰਧ ਵਿੱਚ ਕੋਸ਼ਿਸ਼ ਕਰਾਂਗੇ ਉਠਾਵਾਂਗੇ ਅੱਜ ਜਿਹੜੀ ਪੰਜਾਬ ਦੀ ਗੱਲ ਆ ਉਹ ਜਿਹੜੀ ਹੈ कौन हन संत बलबीर सिंह सीचेवाल। संत बलबीर सिंह सीचेवाल एक वातावरण प्रेमी हन। सीचेवाल जी ने गुरु नानक देव जी दे छो प्राप्त पवित्र वे नदी दी सफाई करवाई। पानिया दी सफाई लई शुरू कीता गया उन्हां दा अंदोलन सफल चल रहा है। संत सीचेवाल जी नूं भारत सरकार वल्लों पद्म श्री नाल भी सन्मानित कीता गया सी। कौन हन विक्रमजीत सिंह साहनी। समाज सेवी विक्रमजीत सिंह साहनी ने सिक्ख्या दे खेत्र च महत्वपूर्ण योगदान दिता। विक्रमजीत सिंह साहनी कई सालों तो समाज भलाई दे काम कर रहे हैं। विक्रमजीत सिंह साहनी नूं भारत सरकार वल्लों पद्म श्री नाल सन्मानित किया गया। हजारां पंजाबी विद्यार्थियों लई स्कॉलरशिप मुहैया करवाई है अते कोविड-19 दे समय विक्रमजीत सिंह साहनी ने समाज भलाई दे काम भी किए। राज सभा दे उम्मीदवारां दे ऐलान तों बाद आप सुप्रीमो अरविंद केजरीवाल ने भी ट्वीट कर लिखा दोहां उम्मीदवारां नूं मेरे वल्लों वधाईयां अते शुभकामनावां। अपने विशाल तजर्बे नाल ओह राज्यसभा दी बहस नूं भरपूर करनगे अते राज्यसभा विच आम आदमी नूं प्रभावित करन वाले मुद्दियां नूं जोरदार ढंग नाल उठाउणगे। आम आदमी पार्टी वल्लों वातावरण प्रेमी संत बलबीर सिंह सीचेवाल अते विक्रमजीत सिंह साहनी नूं राज्यसभा लई उम्मीदवार बनाए जाण ते राजा वड़िंग ने ट्वीट कर सवाल चुके। उन्होंने ट्वीट कर लिखा है समाजिक कारकुना नु राज्यसभा चोणा लई नामजद करके उन्हां दा दायरा सीमित कर दिता। एहजे व्यक्तियां नु भारत दे राष्ट्रपति द्वारा चोणा तो बिना नामजद करन दी व्यवस्था है। सीचेवाल अते साहनी दोवे एनजीओ चला रहे हन अते साहनी दिल्ली दे रहण वाले हन। एक सीट दिल्ली दी सेवा लई चली गई ते दोनों पद्म श्री अवार्डी जिहड़े है डिक्लेयर कर दिते। आम आदमी पार्टी ने अपने कैंडिडेट दे तौर ते राज्यसभा सीटां जिहड़ियां दो खाली होण जा रहियां है क्योंकि 4 जुलाई नूं जिहड़ा है बलविंदर सिंह भूंदड़ और अंबिका सोनी है राज्यसभा जिहड़े MP हैगे ने इन्हां दा टेन्योर खत्म होण जा रिहा है। जिहड़ियां चोणां होणगियां इस च इह मन्निया जा सकदा है कि हुण इही जिहड़े कैंडिडेट है इही राज्यसभा पुज्जणगे क्योंकि बहुत वड्डा मैंडेट जिहड़ा हैगा है 92 सीटां विधानसभा पंजाब विधानसभा च आम आदमी पार्टी कोल हैगियां है। दस दिए कोल 40 मैंबरां दी सपोर्ट चाहीदी है जिस राज्यसभा मैंबर ने इतों पंजाब तो उत्थे पुजना हैगा ते 92 मैंबर आम आदमी पार्टी कोल है ते दो नां जिहड़े तय किए ने आम आदमी पार्टी ने इन्हों का राज्यसभा पुजना तय है। फिर तो नाम दस दिए संत बलबीर सिंह सीचेवाल और विक्रमजीत सिंह साहनी। वीडियो जर्नलिस्ट प्रमोद दे नाल अंकुश कोहली जी मीडिया चंडीगढ़। पंजाब दे विच एक बार फिर तो मध सरकार ने VIPs की सुरक्षा दे विच कटौती की है। दस दिए कि सरकार ने कई VIPs की सुरक्षा वापस लेने के हुक्म जारी कर दिते ने। सूची दे विच साबका पुलिस अधिकारियों तो लैके साबका विधायकों समेत 424 लोगों के नाम शामिल किए गए ने।
ਪੰਜਾਬ ਸਰਕਾਰ ਵੱਲੋਂ ਸਾਬਕਾ ਵਿਧਾਇਕ ਸਾਬਕਾ ਐਮਪੀ ਸਾਬਕਾ ਪੁਲਿਸ ਅਫਸਰਾਂ ਡੇਰਾ ਮੁਖੀਆਂ ਤੋਂ ਸੁਰੱਖਿਆ ਵਾਪਸ ਲੈਣ ਦੇ ਹੁਕਮ ਜਾਰੀ ਕੀਤੇ ਗਏ ਹਨ ਪੰਜਾਬ ਸਰਕਾਰ ਵੱਲੋਂ 424 ਵਿਅਕਤੀਆਂ ਤੋਂ ਸੁਰੱਖਿਆ ਵਾਪਸ ਲਈ ਗਈ ਹੈ ਇੰਨਾ ਹੀ ਨਹੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਸਾਬਕਾ ਆਈਜੀ ਪਰਮਰਾਜ ਉਮਰਾਨੰਗਲ ਸਾਬਕਾ ਐਸਟੀਐਫ ਚੀਫ ਹਰਪ੍ਰੀਤ ਸਿੱਧੂ ਸਾਬਕਾ ਸਾਂਸਦ ਸ਼ਮਸ਼ੇਰ ਸਿੰਘ ਦੁੱਲੋ ਸਾਬਕਾ ਵਿਧਾਇਕ ਫਤਿਹਜੰਗ ਸਿੰਘ ਬਾਜਵਾ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਸਾਬਕਾ ਵਿਧਾਇਕ ਲਖਵੀਰ ਸਿੰਘ ਲੱਖਾ ਸਾਬਕਾ ਵਿਧਾਇਕ ਬਲਵਿੰਦਰ ਸਿੰਘ ਲਾਟੀ ਵਿਧਾਇਕ ਗਨੀਵ ਕੌਰ ਪੰਜਾਬੀ ਗਾਇਕ ਤੇ ਕਾਂਗਰਸ ਆਗੂ ਸਿੱਧੂ ਮੂਸੇਵਾਲਾ ਸਾਬਕਾ ਸਪੀਕਰ ਰਾਣਾ ਕੇਪੀ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਸ਼ਾਮਲ ਹਨ ਹਾਲਾਂਕਿ ਸੁਰੱਖਿਆ ਵਾਪਸੀ ਦਾ ਇਹ ਫੈਸਲਾ ਅਰਜ਼ੀ ਹੈ ਜਾਰੀ ਨੋਟੀਫਿਕੇਸ਼ਨ ਮੁਤਾਬਕ ਕਾਨੂੰਨ ਵਿਵਸਥਾ ਦੀ ਸਥਿਤੀ ਦੇ ਮੱਦੇਨਜ਼ਰ ਸੁਰੱਖਿਆ ਅਰਜ਼ੀ ਤੋਂ ਤੌਰ ਤੇ ਵਾਪਸ ਲਈ ਜਾ ਰਹੀ ਹੈ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੋਂ ਬਾਅਦ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਵੀ ਸਰਕਾਰੀ ਸੁਰੱਖਿਆ ਵਾਪਸ ਕਰਨ ਦਾ ਐਲਾਨ ਕੀਤਾ ਹੈ ਜਾਣਕਾਰੀ ਮੁਤਾਬਕ ਗਿਆਨੀ ਰਘਬੀਰ ਸਿੰਘ ਨੇ ਆਪਣੀ ਸੁਰੱਖਿਆ ਦੇ ਵਿੱਚ ਤੈਨਾਤ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਆਪੋ ਆਪਣੇ ਹੈੱਡਕੁਆਟਰ ਤੇ ਵਾਪਸ ਚਲੇ ਜਾਣ ਦੀ ਗੱਲ ਆਖੀ ਹੈ ਉੱਥੇ ਹੀ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ ਇਹ ਵੀ ਕਿਹਾ ਕਿ ਸਾਡੇ ਉੱਤੇ ਸਿਕਿਉਰਿਟੀ ਵਾਪਸ ਲੈਣ ਦਾ ਦਬਾਅ ਪਾਇਆ ਜਾ ਰਿਹਾ ਸੀ ਮਗਰ ਅਸੀਂ ਸਿਕਿਉਰਿਟੀ ਵਾਪਸ ਨਹੀਂ ਲਵਾਂਗੇ ਅਸੀਂ ਆਪਣੀ ਸੁਰੱਖਿਆ ਕਰਨ ਦੇ ਖੁਦ ਸਮਰੱਥ ਹਾਂ ਪੰਜਾਬ ਸਰਕਾਰ ਵੱਲੋਂ ਜੋ ਪੰਜਾਬ ਪੁਲਿਸ ਦੇ ਸੁਰੱਖਿਆ ਕਰਮਚਾਰੀ ਦਾਸ ਦੇ ਨਾਲ ਸੁਰੱਖਿਆ ਵਜੋਂ ਲਗਾਏ ਗਏ ਸਨ ਉਹਨਾਂ ਨੂੰ ਕੱਲ੍ਹ ਪੰਜਾਬ ਸਰਕਾਰ ਦੇ ਵੱਲੋਂ ਵਾਪਸ ਬੁਲਾ ਲਿਆ ਗਿਆ ਔਰ ਅਸੀਂ ਜਿੰਨੀ ਵੀ ਸਿਕਿਉਰਿਟੀ ਸਾਡੇ ਕੋਲ ਪੁਲਿਸ ਮੁਲਾਜ਼ਮਾਂ ਦੀ ਹੈ ਅਸੀਂ ਉਸ ਸਾਰੀ ਸਾਰੀ ਸਿਕਿਉਰਿਟੀ ਸਰਕਾਰ ਨੂੰ ਵਾਪਸ ਕਰ ਦਿੱਤੀ ਹੈ ਔਰ ਸਰਕਾਰ ਵੱਲੋਂ ਸਿਕਿਉਰਿਟੀ ਬਹਾਲ ਕਰਕੇ ਦਬਾਅ ਬਣਾਇਆ ਜਾ ਰਿਹਾ ਹੈ ਕਿ ਸਿਕਿਉਰਿਟੀ ਵਾਪਸ ਲਈ ਜਾਵੇ ਪਰ ਅਸੀਂ ਬਿਲਕੁਲ ਵੀ ਸਰਕਾਰੀ ਸੁਰੱਖਿਆ ਵਾਪਸ ਨਹੀਂ ਦੇਵਾਂਗੇ ਅਸੀਂ ਆਪਣੀ ਸੁਰੱਖਿਆ ਆਪ ਕਰਨ ਦੇ ਸਮਰੱਥ ਹਾਂ ਸਾਨੂੰ ਕਿਸੇ ਵੀ ਸਰਕਾਰੀ ਸੁਰੱਖਿਆ ਛੱਤਰੀ ਦੀ ਜ਼ਰੂਰਤ ਨਹੀਂ ਉੱਥੇ ਹੀ ਸੁਰੱਖਿਆ ਵਾਪਸੀ ਤੇ ਮੰਨ ਸਰਕਾਰ ਦਾ ਯੂ ਟਰਨ ਫਤਿਹਜੰਗ ਸਿੰਘ ਬਾਜਵਾ ਦੀ ਸੁਰੱਖਿਆ ਕਟੌਤੀ ਦਾ ਫੈਸਲਾ ਜਿਹੜਾ ਪਲਟਿਆ ਤੇ ਫਤਿਹਜੰਗ ਸਿੰਘ ਬਾਜਵਾ ਦੀ ਸੁਰੱਖਿਆ ਮੁੜ ਤੋਂ ਬਹਾਲ ਕੀਤੀ ਗਈ ਹੈ ਸੋ ਸੁਰੱਖਿਆ ਵਾਪਸੀ ਤੇ ਮੰਨ ਸਰਕਾਰ ਦਾ ਇੱਕ ਵੱਡਾ ਯੂ ਟਰਨ ਸਾਹਮਣੇ ਆਇਆ ਫਤਿਹਜੰਗ ਸਿੰਘ ਬਾਜਵਾ ਦੀ ਸੁਰੱਖਿਆ ਕਟੌਤੀ ਦਾ ਫੈਸਲਾ ਜਿਹੜਾ ਪਲਟਿਆ ਗਿਆ ਤੇ ਮੁੜ ਤੋਂ ਬਹਾਲ ਕੀਤੀ ਗਈ ਹੈ ਫਤਿਹਜੰਗ ਸਿੰਘ ਬਾਜਵਾ ਦੀ ਸੁਰੱਖਿਆ ਜੀ ਬਿਲਕੁਲ ਜਿਸ ਤਰੀਕੇ ਨਾਲ ਸਭ ਤੋਂ ਪਹਿਲਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਸਿਕਿਉਰਿਟੀ ਵਾਪਸੀ ਦਿੱਤੀ ਜਾਂਦੀ ਹੈ ਅਤੇ ਉਸ ਤੋਂ ਬਾਅਦ ਫਤਿਹਜੰਗ ਸਿੰਘ ਬਾਜਵਾ ਦੀ ਸੁਰੱਖਿਆ ਜਿਹੜੀ ਕੀ ਹੈ ਉਹ ਵੀ ਬਹਾਲ ਕੀਤੀ ਜਾਂਦੀ ਜਿਹੜੇ ਸਿਕਿਉਰਿਟੀ ਪਰਸਨਲਸ ਵਾਪਸੀ ਲਏ ਗਏ ਸੀਗੇ ਬਾਜਵਾ ਸਾਹਿਬ ਕੀ ਲੱਗਦਾ ਇਹਦੇ ਪਿੱਛੇ ਕਾਰਨ ਕੀ ਸੀਗਾ ਕਿਉਂਕਿ ਤੁਹਾਡੇ ਵੱਲੋਂ ਕਿਹਾ ਗਿਆ ਸੀਗਾ ਕਿ ਕੋਰਟ ਦੇ ਵੱਲੋਂ ਦਿੱਤੀ ਹੋਈ ਇਹ ਸਿਕਿਉਰਿਟੀ ਸੀਗੀ ਜੇਕਰ ਉਹ ਵਾਪਸੀ ਤੁਹਾਨੂੰ ਨਹੀਂ ਮਿਲਦੀ ਤਾਂ ਤੁਸੀਂ ਕੋਰਟ ਦਾ ਰੁੱਖ ਕਰੋਗੇ ਉਸ ਤੋਂ ਬਾਅਦ ਜਿਹੜਾ ਯੂਟਰਨ ਸਰਕਾਰ ਨੇ ਲਿਆ ਇਸ ਤੋਂ ਕੀ ਕੁਛ ਜਿਹੜਾ ਕੀ ਹੈ ਕਲੀਅਰ ਹੁੰਦਾ ਇੰਟੈਂਸ਼ਨ ਕੀ ਸੀਗੀ ਨਹੀਂ ਮੈਨੂੰ ਸਮਝ ਨਹੀਂ ਲੱਗੀ ਕਿਉਂਕਿ ਕੱਲ੍ਹ ਰਾਤ ਮੇਰੀ ਐਡੀਸ਼ਨਲ ਡੀ ਜੀ ਪੀ ਸਿਕਿਉਰਿਟੀ ਨਾਲ ਗੱਲ ਹੋਈ ਸੀਗੀ ਮੈਂ ਉਹਨਾਂ ਨੂੰ ਕਿਹਾ ਸੀ ਮੈਂ ਕਿਹਾ ਵੀ ਜਿੰਨਾਂ ਬੰਦਿਆਂ ਕੋਲ ਪੰਜਾਹ ਸੌ ਸੌ ਗਨਮੈਨ ਨੇ ਉਹਨਾਂ ਕੋਲ ਪੰਜ ਲੈ ਵੀ ਲਓਗੇ ਦੱਸ ਅਤੇ ਕੋਈ ਉਹਨਾਂ ਨੂੰ ਪਤਾ ਵੀ ਨਹੀਂ ਲੱਗਣਾ ਸਵੇਰੇ ਖਬਰ ਆਈ ਵੀ ਸਿਕਿਉਰਿਟੀ ਨੱਚ ਮੇਰੇ ਸਿਕਿਉਰਿਟੀ ਵਾਲੇ ਨੂੰ ਓ ਐੱਸ ਆਈ ਬ੍ਰਾਂਚ ਵਾਲੇ ਬਾਰ ਬਾਰ ਕਹਿ ਰਹੇ ਸੀ ਵੀ ਸਵੇਰੇ 9 ਵਜੇ ਆ ਕੇ ਹਾਜ਼ਰੀ ਪਾਓ ਅਤੇ ਮੈਂ ਸਵੇਰੇ ਜਦੋਂ ਟੀ ਵੀ 'ਤੇ ਮੈਂ ਗੱਲ ਕਹੀ ਹੈ ਵੀ ਦੇਖੋ ਜੀ ਇਹ ਤਾਂ ਕੋਰਟ ਆਫ ਕੰਟੈਂਪਟ ਹੈ ਕੰਟੈਂਪਟ ਆਫ ਕੋਰਟ ਹੈ ਔਰ ਇਹ ਅਸੀਂ ਜੇ ਅਸੀਂ ਲੋਕ ਕਚਹਿਰੀ ਨੂੰ ਨਹੀਂ ਮੰਨਾਂਗੇ ਅਤੇ ਜਿਹੜੀ ਪੁਲਿਸ ਹੈ ਇਹਨਾਂ ਦਾ ਤਾਂ ਫਰਜ਼ ਬਣਦਾ ਕੀ ਲੱਗਦਾ ਜਿਹੜੀ ਲਿਸਟ ਸੀਗੀ ਉਹਦੇ ਵਿੱਚ ਪਲੈਨਿੰਗ ਮਿਸਿੰਗ ਸੀਗੀ ਉਹ ਲਿਸਟ ਨੂੰ ਧਿਆਨ ਨਾਲ ਵੇਖਿਆ ਨਹੀਂ ਗਿਆ ਸੀਗਾ ਦੇਖੋ ਇਹ ਤਾਂ ਸਿਕਿਉਰਿਟੀ ਬ੍ਰਾਂਚ ਵਾਲਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਕਿਹੜੇ ਕਿਹੜੇ ਫੈਮਿਲੀਜ਼ ਨੇ ਕਿਹਨਾਂ ਦਾ ਥਰੈਟ ਪਰਸੈਪਸ਼ਨ ਕੀ ਹੈ ਔਰ ਉਸ ਤੋਂ ਬਾਅਦ ਹਾਈ ਕੋਰਟ ਦੇ ਆਰਡਰਸ ਦੇ ਜਿਹੜੀ ਹੈਗੀ ਹੈ ਉਹ ਕਾਪੀ ਨਾਲ ਹੋਣੀ ਚਾਹੀਦੀ ਹੈ ਤਾਂ ਕਿ ਫਿਊਚਰ ਦੇ ਵਿੱਚ ਵੀ ਕਦੀ ਕੋਈ ਇਹੋ ਜਿਹੀਆਂ ਲੈਪਸ ਨਹੀਂ ਹੋਣੇ ਚਾਹੀਦੇ ਤਾਂ ਮੈਂ ਸਮਝਣਾ ਦੇਰ ਆਏ ਦਰੁਸਤ ਆਏ ਕਿਉਂਕਿ ਇਹ ਛੋਟੀ ਗੱਲ ਨਹੀਂ ਗੱਲ ਇਹ ਹੁੰਦੀ ਹੈ ਵੀ ਯੂ ਫੀਲ ਵੀ ਸਾਨੂੰ ਪੋਲੀਟੀਕਲੀ ਇਸ ਦੇ ਉੱਤੇ ਵਿਚ ਹੰਟਿੰਗ ਹੋ ਰਹੀ ਹੈ ਅਤੇ ਇਹ ਚੀਜ਼ ਹੋਣੀ ਨਹੀਂ ਚਾਹੀਦੀ ਜਿੱਥੇ ਕਿ ਸਵੇਰੇ ਜਥੇਦਾਰ ਸਾਹਿਬ ਲਈ ਪੁੱਛਿਆ ਸੀ ਮੈਂ ਕਿਹਾ ਸੀ ਇਹ ਬਹੁਤ ਵੱਡੀ ਇੱਕ ਭਾਰੀ ਲੈਪਸ ਹੈ ਸਰਕਾਰ ਦੇ ਉੱਤੇ ਕਿਉਂਕਿ ਇੱਕ ਸਿੱਖ ਕੌਮ ਦੇ ਸਰਮੌੜ ਨੇ ਜਿਨ੍ਹਾਂ ਦੇ ਸਾਰਾ ਸਿੱਖ ਜਗਤ ਉਹਨਾਂ ਦਾ ਹੁਕਮ ਨੂੰ ਸਿਰ ਨਵਾ ਕੇ ਮੰਨਦਾ ਅਤੇ ਜੇ ਉਹਨਾਂ ਦੀ ਆਪਾਂ ਸਿਕਿਉਰਿਟੀ ਵਾਪਸ ਲੈ ਲਈ ਹੈ
ਤੇ ਰਿਪਰਕਸ਼ਨਸ ਚੰਗੇ ਨਹੀਂ ਹੋਣਗੇ ਕਿਉਂਕਿ ਸਾਰਾ ਸਿੱਖ ਜਗਤ ਇਸ ਤੇ ਨਾਰਾਜ਼ ਹੋਊਗਾ ਔਰ ਇੱਕ ਕਿਸੇ ਨੂੰ ਨੀਵਾਂ ਦਿਖਾਉਣ ਵਾਲੀ ਗੱਲ ਹੋ ਜਾਂਦੀ ਹੈ। ਵਿਰੋਧੀ ਧਿਰ ਦੀ ਗੱਲ ਕੀਤੀ ਜਾਵੇ, ਕਾਂਗਰਸੀਆਂ ਦੀ ਗੱਲ ਕੀਤੀ ਜਾਵੇ ਜਾਂ ਜਿਨ੍ਹਾਂ ਦੀ ਵੀ ਸੁਰੱਖਿਆ ਵਾਪਸੀ ਲਈ ਗਈ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਆਪਣੇ ਵਿਧਾਇਕ ਆ ਜਾਂ ਮੰਤਰੀਆਂ ਦੀ ਕਿਉਂ ਨਹੀਂ ਸੁਰੱਖਿਆ ਵਾਪਸੀ ਲਈ ਗਈ, ਤੁਹਾਡਾ ਕੀ ਕਹਿਣਾ? ਨਹੀਂ, ਮੈਂ ਬਿਲਕੁਲ ਮੁਤਫਿਕ ਹਾਂ। ਦੇਖੋ, ਰਾਘਵ ਚੱਡਾ ਦਾ ਪੰਜਾਬ ਨਾਲ ਕੀ ਤੁਲਕ ਹੈ? ਕੋਈ ਤੁਲਕ ਨਹੀਂ। MLA ਦਿੱਲੀ ਤੋਂ ਬਣੇ ਹੈ, 50 ਗਨਮੈਨ ਜਿਹੜੇ ਨੇ ਪੰਜਾਬ ਦੀ ਜਿਹੜੀ ਇਹ ਸਰਕਾਰ ਨੇ ਦਿੱਤੇ ਨੇ, ਅਤੇ ਕੋਠੀ ਵੀ ਦਿੱਤੀ। ਇੱਕ ਪਹਿਲੀ ਵਾਰ ਹੋਇਆ ਇੱਕ ਰਾਜ ਸਭਾ ਦੇ MP ਨੂੰ ਪੰਜਾਬ ਸਰਕਾਰ ਕੋਠੀ ਦੇ ਰਹੀ ਹੈ। ਕੀ ਉਹ ਕਿਰਾਇਆ ਰਾਘਵ ਚੱਡਾ ਦੇਗਾ? ਰਾਘਵ ਜੇ ਮਿਸਿਸ ਭੱਟਲ ਨੂੰ ਇਹ ਕਰ ਸਕਦੇ ਨੇ ਐਡੇ ਪੁਰਾਣੇ ਨੂੰ, ਕੀ ਰਾਘਵ ਚੱਡਾ ਵੀ ਉਸ ਕੋਠੀ ਦਾ ਫਿਰ ਕਿਰਾਇਆ ਇਹਦੇ ਕੋਲ? ਇਹ ਕਿਉਂਕਿ 5 ਸਾਲਾਂ ਬਾਅਦ ਜਦੋਂ ਸਰਕਾਰ ਤੁਹਾਡੀ ਜਾਣੀ ਹੈ, ਤੁਹਾਨੂੰ ਕਿਰਾਇਆ ਦੇਣਾ ਪੈਣਾ ਉਸ ਕੋਠੀ ਦਾ। ਕਿਸ ਬਣਾ ਦੇ ਵਿੱਚ ਤੁਸੀਂ ਕੋਠੀ ਦੇ ਰਹੇ ਹੋ? ਤੁਸੀਂ ਇੱਕ ਰਾਜ ਸਭਾ ਦੇ MP ਨੂੰ ਕੋਠੀ ਨਹੀਂ ਦੇ ਸਕਦੀ ਪੰਜਾਬ ਸਰਕਾਰ। ਦੈਟ ਮੀਨਸ ਇਹ ਆਪਣੇ ਕਾਨੂੰਨਾਂ ਦੀ ਵੀ ਧੱਜੀਆਂ ਉਡਾ ਰਹੇ ਨੇ। ਉਹਨਾਂ ਕੋਲ ਸਿਕਿਉਰਿਟੀ ਹੈ, ਅਰਵਿੰਦ ਕੇਜਰੀਵਾਲ ਜੀ ਕੋਲ ਸਿਕਿਉਰਿਟੀ ਹੈ, ਭਗਵੰਤ ਮਾਨ ਜੀ ਦੀ ਸਿਸਟਰ ਕੋਲ ਸਿਕਿਉਰਿਟੀ ਹੈ, 30-30, 40-40 ਬੰਦਿਆਂ ਦਾ ਝੁੰਡ ਫਿਰ ਰਹੇ ਨੇ। ਇਹ ਕੀ, ਇਹਦਾ ਕੀ ਮਤਲਬ ਹੈ? ਤੁਸੀਂ ਆਮ ਆਦਮੀ ਪਾਰਟੀ ਕੀ ਬਦਲਾਵ ਲਿਆਉਣਾ ਚਾਹੁੰਦੇ ਹੋ? ਤੁਸੀਂ ਬਦਲਾਵ ਛੱਡ ਕੇ ਤੁਸੀਂ ਤੇ ਪੰਜਾਬ ਦੇ ਕਾਨੂੰਨਾਂ ਦੀਆਂ ਧੱਜੀਆਂ ਉਡਾ ਰਹੇ ਹੋ। ਸਿੱਖਿਆ ਮੰਤਰਾਲੇ ਦੇ ਵੱਲੋਂ ਜਾਰੀ ਕੀਤੀ ਗਈ ਨੈਸ਼ਨਲ ਅਚੀਵਮੈਂਟ ਸਰਵੇ ਵਿੱਚੋਂ 21 ਦੀ ਰਿਪੋਰਟ ਦੇ ਵਿੱਚ, ਜਿੱਥੇ ਪੰਜਾਬ ਬਾਕੀ ਸੂਬਿਆਂ ਦੇ ਵਿੱਚ ਸਭ ਤੋਂ ਵਧੀਆ ਪ੍ਰਦਰਸ਼ਨ ਕਰਨ ਵਾਲਾ ਸੂਬਾ ਬਣਿਆ, ਉੱਥੇ ਪੰਜਾਬ ਸਰਕਾਰ ਦੇ ਇਸ ਮੌਕੇ ਤੇ ਚੁੱਪੀ ਧਾਰਨ ਕਰਨ ਨੂੰ ਲੈ ਕੇ ਵਿਰੋਧੀ ਲਗਾਤਾਰ ਸਰਕਾਰ ਦਾ ਘਿਰਾਵ ਕਰ ਰਹੇ ਨੇ ਤੇ ਹੁਣ BJP ਆਗੂ ਮਨਜਿੰਦਰ ਸਿਰਸਾ ਨੇ ਵੀ ਆਪ ਤੇ ਪੰਜਾਬ ਦੇ ਅਧਿਆਪਕਾਂ ਤੇ ਵਿਦਿਆਰਥੀਆਂ ਦੀ ਤਾਰੀਫ ਨਾ ਕਰਨ ਨੂੰ ਲੈ ਕੇ ਜੰਮ ਕੇ ਤੰਜ ਕਸੇ ਨੇ। ਨੈਸ਼ਨਲ ਅਚੀਵਮੈਂਟ ਸਰਵੇ ਦੇ ਅੰਦਰ ਪੰਜਾਬ ਦੇ ਬੱਚੇ, ਪੰਜਾਬ ਦਾ ਸਕੂਲ ਸਿਸਟਮ, ਪੰਜਾਬ ਦੀਆਂ ਟੀਚਰਾਂ ਨੂੰ ਅਵਲ ਦੱਸਿਆ ਗਿਆ। 1 ਨੰਬਰ ਤੇ ਪੰਜਾਬ ਆਇਆ ਔਰ ਦਿੱਲੀ ਉਸ ਤੋਂ 7-8 ਪੜਾਅ ਪਿੱਛੇ ਆਇਆ। ਮੈਨੂੰ ਦੁੱਖ ਇਸ ਗੱਲ ਦਾ ਹੈ, ਬਜਾਏ ਕਿ ਪੰਜਾਬ ਦੇ ਲੋਕਾਂ ਦੇ ਅੱਗੇ ਆਮ ਆਦਮੀ ਪਾਰਟੀ ਆਪਣੇ ਬੱਚਿਆਂ ਨੂੰ ਵਧਾਈ ਦਿੰਦੀ, ਆਮ ਆਦਮੀ ਪਾਰਟੀ ਸਰਕਾਰ ਉਹਨਾਂ ਟੀਚਰਾਂ ਨੂੰ ਬੁਲਾ ਕੇ ਸਨਮਾਨਿਤ ਕਰਦੀ। ਸਰਮਾਇਆ ਕੀ ਆ ਕਿ ਸਾਡੇ ਪੰਜਾਬ ਦੇ ਕੋਲ ਬੈਸਟ ਬ੍ਰੇਨਸ ਨੇ, ਸਾਡੇ ਪੰਜਾਬ ਦੇ ਕੋਲ ਬੈਸਟ ਟੀਚਰਸ ਨੇ। ਇਹ ਗੱਲ ਦੇਸ਼ ਨੇ ਮੰਨੀ ਪਰ ਆਮ ਆਦਮੀ ਪਾਰਟੀ ਕਰੀ ਨਹੀਂ ਜੀ, ਅਸੀਂ ਨਹੀਂ ਮੰਨਾਂਗੇ ਜੀ। ਉੱਥੇ ਬੀਤੇ ਦਿਨੀ ਪੰਜਾਬ ਯੂਥ ਕਾਂਗਰਸ ਦੇ ਵੱਲੋਂ ਮੁੱਖ ਮੰਤਰੀ ਪੰਜਾਬ ਦੇ ਘਰ ਦੇ ਬਾਹਰ ਰੋਸ ਧਰਨਾ ਦਿੱਤਾ ਗਿਆ। ਦਰਅਸਲ ਸਿੱਖਿਆ ਸਰਵੇ ਦੀ ਰਿਪੋਰਟ ਦੇ ਵਿੱਚ ਪੰਜਾਬ ਪਹਿਲੇ ਨੰਬਰ ਤੇ ਆਇਆ ਤੇ ਜਿਸ ਦੀ ਖੁਸ਼ੀ ਮਨਾਉਣ ਦੇ ਲਈ ਲੱਡੂ ਲੈ ਕੇ ਯੂਥ ਕਾਂਗਰਸੀ ਵਰਕਰ ਪਹੁੰਚੇ। ਇਸ ਮੌਕੇ ਕਾਂਗਰਸ ਨੇ ਆਪ ਤੇ ਦਿੱਲੀ ਮਾਡਲ ਤੇ ਤੰਜ ਕਸਦਿਆਂ ਪੰਜਾਬ ਮਾਡਲ ਨੂੰ ਬਿਹਤਰ ਦੱਸਿਆ। ਯੂਥ ਕਾਂਗਰਸੀ ਪਹੁੰਚੇ ਨੇ ਅੱਜ ਇਸ ਮੁੱਦੇ ਨੂੰ ਲੈ ਕੇ CM ਹਾਊਸ ਦੇ ਸਾਹਮਣੇ, ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦੇ ਬਾਹਰ ਇਸ ਵਕਤ ਪਹੁੰਚੇ ਨੇ। ਦੇਖੋ, ਇਹਨਾਂ ਨੂੰ ਇਹੀ ਤਕਲੀਫ ਆ ਵੀ ਪੰਜਾਬ ਦਿੱਲੀ ਤੋਂ ਉੱਪਰ ਕਿਵੇਂ ਆ ਗਿਆ, ਇਹਨਾਂ ਦਾ ਜਿਹੜਾ ਮਾਡਲ ਸੀਗਾ ਉਹ ਫੇਲ ਹੋ ਗਿਆ। ਅੱਜ ਉਹਨਾਂ ਦੇ ਮੰਤਰੀ ਇੱਥੇ ਆਣੇ ਚਾਹੀਦੇ ਹੁਣ ਦੇਖਣ ਨੂੰ। ਬਿਲਕੁਲ, ਇਹ ਜਿਹੜਾ ਡਰਾਮਾ ਕਰ ਰਹੇ ਸੀ ਉੱਥੇ ਜਾਣ ਦੀ, ਪੰਜਾਬ ਦੂਰ ਜਾਣ ਦੀ ਲੋੜ ਹੀ ਨਹੀਂ, ਜਾ ਕੇ ਪੰਜਾਬ ਦੇ ਸਕੂਲ ਵੇਖ ਲੈਂਦੇ। ਇਹ ਪਿਛਲੀ ਸਰਕਾਰ ਦੇ ਵਿੱਚ ਇਹਨਾਂ ਨੇ ਨੈਗੇਟਿਵਿਟੀ ਇੰਨੀ ਫੈਲਾਤੀ ਔਰ ਜਿਹਦੇ ਕਰਕੇ ਅੱਜ ਇਹ ਨਤੀਜੇ ਆ ਵੀ ਅੱਜ ਸਰਵਿਆਂ ਦੇ ਵਿੱਚ, ਅੱਜ ਇਹਨਾਂ ਦੇ ਅਫਸਰਾਂ ਦੇ ਵਿੱਚ, ਅੱਜ ਇਹਨਾਂ ਨੂੰ ਆਪਣਾ ਕਹਿੰਦੇ ਸੁਸਰੀ ਪੈ ਗਈ ਇਸ ਗੱਲ ਦੇ ਉੱਤੇ। ਜਿਹੜੇ ਹਰ ਛੋਟੀ ਤੋਂ ਛੋਟੀ ਗੱਲ 'ਤੇ ਟਵੀਟ ਕਰਦੇ ਆ, ਹਰ ਛੋਟੀ ਤੋਂ ਛੋਟੀ ਗੱਲ ਨੂੰ ਸੈਲੀਬ੍ਰੇਟ ਕਰਦੇ ਆ, ਇੱਕ ਕਿਤੇ ਕਿਤੇ ਕੋਈ ਆਪਣਾ ਪਟਵਾਰੀ ਵੀ ਫੜ ਲੈਣ ਤੇ ਉਹਦਾ ਵੀ ਜਾ ਕੇ ਗੁਜਰਾਤ ਤੱਕ ਪ੍ਰਚਾਰ ਕਰਦੇ ਆ ਵੀ ਅਸੀਂ ਉੱਥੇ ਕਰਪਸ਼ਨ ਖਤਮ ਕਰਤੀ। ਅੱਜ ਤਾਂ ਪੰਜਾਬ ਪਹਿਲੇ ਨੰਬਰ ਤੇ ਆਇਆ, ਤੁਹਾਨੂੰ ਕਾਹਦੀ ਤਕਲੀਫ ਆ? ਤਾਂ ਤੁਸੀਂ ਸੁਣਿਆ ਵਰਿੰਦਰ ਢਿੱਲੋਂ ਜਿਹੜੇ ਕਿ ਪ੍ਰਧਾਨ ਨੇ ਕੀ ਕਹਿੰਦੇ ਨੇ। ਮਨਜੋਤ ਸਾਡੇ ਨਾਲ ਮੌਜੂਦ ਨੇ। ਮਨਜੋਤ ਜੀ, ਕੀ ਅੱਜ ਪੂਰਾ ਮਸਲਾ ਹੈ, ਇਹ ਲੱਡੂ ਲੈ ਕੇ ਆਏ ਹੋ, ਇਹ ਲੱਡੂਆਂ ਦਾ ਕੀ ਸੰਕੇਤ ਹੈ? ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਲੱਡੂ ਕਿਉਂ ਖਵਾਉਣਾ ਚਾਹੁੰਦੇ ਤੁਸੀਂ? ਦੇਖੋ, ਪੰਜਾਬ ਦੇ ਜਿਹੜੇ ਅਫਸਰ ਨੇ ਤੇ ਜਿਹੜੇ ਟੀਚਰ ਨੇ, ਉਹਨਾਂ ਨੇ ਮਿਹਨਤ ਕੀਤੀ ਤੇ ਪੰਜਾਬ ਨੂੰ ਪਹਿਲੇ ਨੰਬਰ ਤੇ ਲੈ ਕੇ ਆਏ NASA ਦੀ ਰਿਪੋਰਟ ਦੇ ਵਿੱਚ, ਤੇ ਅਸੀਂ ਉਸ ਖੁਸ਼ੀ ਦੇ ਵਿੱਚ ਭਗਵੰਤ ਮਾਨ ਜੀ ਜਿਹੜੇ ਕਿ ਆਪ ਮਾਸਟਰ ਦੇ ਮੁੰਡੇ ਨੇ, ਉਹਨਾਂ ਨੂੰ ਲੱਡੂ ਖਵਾਉਣ ਦੇ ਲਈ ਅੱਜ ਇੱਥੇ ਪਹੁੰਚੇ ਹੈਗੇ ਆ, ਤਾਂ ਜੋ ਜਿਹੜੀ ਖੁਸ਼ੀ ਹੈਗੀ ਆ ਉਹ ਸਾਂਝੀ ਕੀਤੀ ਜਾ ਸਕੇ। ਲੱਡੂਆਂ ਦਾ ਖਾਸ ਤੌਰ ਤੇ ਕੀ ਮਤਲਬ ਮਨਜੋਤ ਜੀ, ਉਹ ਸਮਝਣਾ ਚਾਹਾਂਗੇ। ਦੇਖੋ, ਜਦੋਂ ਖੁਸ਼ੀ ਹੁੰਦੀ ਹੈ ਜਦੋਂ ਆਪਾਂ ਕਿਤੇ ਜਿੱਤ ਪ੍ਰਾਪਤ ਕਰ ਰਹੇ ਹਾਂ ਪਹਿਲੇ ਨੰਬਰ ਤੇ ਆਉਂਦੇ, ਤਾਂ ਲੱਡੂ ਇੱਕ ਆਪਣਾ ਸੰਸਕ੍ਰਿਤੀ ਦਾ ਜਾਂ ਪੰਜਾਬ ਦੇ ਵਿਰਸੇ ਦਾ ਪ੍ਰਤੀਕ ਹੈਗਾ, ਤੇ ਉਹ ਲੱਡੂਆਂ ਨੂੰ ਲੈ ਕੇ ਖਾਸ ਕਰਕੇ ਅਸੀਂ ਇੱਥੇ ਪਹੁੰਚੇ। ਲੱਡੂ ਦੇ ਨਾਲ ਖੁਸ਼ੀ ਮਨਾਉਣੀ ਹੈ, ਇਹ ਦਿਖਾਉਣਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਦਿੱਲੀ ਦਾ ਮਾਡਲ ਸੀਗਾ ਉਹ ਪਿੱਛੇ ਰਹਿ ਗਿਆ? ਦੇਖੋ, ਅਸੀਂ ਤਾਂ ਪੰਜਾਬ ਦੀ ਖੁਸ਼ੀ ਮਨਾਵਾਂਗੇ ਕਿ ਪੰਜਾਬ ਪਹਿਲੇ ਨੰਬਰ ਤੇ ਆਇਆ ਹੈਗਾ, ਤੇ ਦੁੱਖ ਸ਼ਾਇਦ ਉਹਨਾਂ ਨੂੰ ਹੋ ਰਿਹਾ ਕਿਉਂਕਿ ਉਹਨਾਂ ਨੇ ਇੱਕ ਟਵੀਟ ਵੀ ਨਹੀਂ ਕੀਤਾ ਟੀਚਰਾਂ ਨੂੰ। ਸਭ ਤੋਂ ਵੱਡੀ ਗੱਲ ਹੈ ਜਿਹੜੇ ਟੀਚਰਾਂ ਨੇ ਮਿਹਨਤ ਕੀਤੀ ਕੋਰੋਨਾ ਕਾਲ ਦੇ ਨਾਮ ਤੇ ਪੰਜਾਬ ਨੂੰ ਪਹਿਲੇ ਨੰਬਰ ਤੇ ਲਿਆ ਆਏ, ਤੇ ਉਹਨਾਂ ਟੀਚਰਾਂ ਵਾਸਤੇ ਕੋਈ ਟਵੀਟ ਵੀ ਨਹੀਂ ਕੀਤਾ। ਉਲਟਾ ਮੀਥੇਅਰ ਜਿਹੜੇ ਐਜੂਕੇਸ਼ਨ ਮਿਨਿਸਟਰ ਨੇ ਉਹ ਕਹਿ ਰਹੇ ਨੇ ਕਿ ਜਿਹੜਾ ਇਹ ਫਰੌਡ ਸਰਵੇ ਹੈਗਾ।
एन एस दे सर्वे नूं लैके रोश मुजाहरा एक चंडीगढ़ दे विच वेखण नूं मिल रहा है, जिथे एक पासे कहा जा रहा है कि पंजाब दी जिहड़े एजुकेशन सिस्टम है बहुत वधिया, तो जिहड़ा एजुकेशन सिस्टम है पंजाब दा वो टॉप दा है, जिथे एक पासे आम आदमी पार्टी वालों कहा जाए सरकार वालों दावा किया जाता है कि दिल्ली मॉडल बहुत वधिया, उत्थे ही पंजाब दा मॉडल जिहड़ा की है वो काफ़ी वधिया साबित है। नेशनल अचीवमेंट सर्वे 2021 ते पंजाब सरकार दी चुप्पी नूं लैके साबका केंद्रीय मंत्री हरसिमरत कौर बादल ने तंज कसदे ट्वीट किया है। ट्वीट दे विच लिखा है, जिहा प्रतीत हुंदा है कि मुख मंत्री भगवंत मान पंजाब दीआं प्राप्तियां तों निराशा महसूस कर रहे ने, शायद यही कारण है कि उन्होंने नेशनल अचीवमेंट सर्वे 2021 की घोषणा तो बाद एक भी शब्द नहीं बोलिया जिस विच पंजाब दे विद्यार्थियों नूं दिल्ली दे स्कूलों नालों अगे रखा गया। यह किन्नी शर्म की गल है कि श्रोमणी अकाली दल की सरकार द्वारा स्थापित किए गए सूबे के मेरिटोरियस के आदर्श स्कूलों का दौरा करने की बजाय मुख्यमंत्री मान असफल सिक्ख्या मॉडल की नकल करने के लिए दिल्ली के स्कूलों का दौरा करके आए। मुख्यमंत्री की चुप साबित करती है कि वह दिल्ली तो पंजाब सरकार चला रहे हैं, अपने आकावों के फेल मॉडल विरुद्ध बोलने तो डरते हैं। भ्रिष्टाचार खिलाफ कार्रवाई के पक्षी सियासत विचाले सीएम ते साबका सीएम दी मुलाकात होगी। मुख्यमंत्री भगवंत मान दी साबका मुख्यमंत्री कैप्टन अमरिंदर सिंह दे नाल जल्द होगी मुलाकात। पिछली सरकार के समय भ्रिष्ट आगुआ बारे जानकारी दे सकते ने कैप्टन, पटियाला दे नाल जुड़े वक् वक् मुद्दे ते चर्चा भी कर सकते ने। बलियावाल खूना का कहना सो जल्द मुख्यमंत्री भगवंत मान ते साबका मुख्यमंत्री कैप्टन अमरिंदर सिंह दी मुलाकात होगी ते इस दौरान ਵਰਿਸ਼ਟ ਆਗੂਆਂ ਬਾਰੇ ਜਾਣਕਾਰੀ ਦੇ ਸਕਦੇ ਨੇ ਕੈਪਟਨ ਅਮਰਿੰਦਰ ਸਿੰਘ। ਸੋ ਇਸ ਉੱਤੇ ਬਲੀਵਾਲ ਦਾ ਕੀ ਕਹਿਣਾ ਹੈ ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਸਾਡੇ ਪੁਰਾਣੇ ਦੋਸਤਾਂ ਦੀ ਮੰਗ ਹੈਗੀ ਹੈ ਕਿ ਜਿਹੜੇ ਨਾਮ ਨੇ ਜਿਹੜੇ ਉਹ ਮਾਈਨਿੰਗ ਦੇ ਵਿੱਚ ਲਿਪਤ ਸਨ ਮੰਤਰੀ ਤੇ ਬਾਕੀ ਨਾਮ ਐਮਐਲਏਆਂ ਦੇ ਆ ਉਹਨਾਂ ਬਾਰੇ ਵੀ ਡਿਸਕਸ਼ਨ ਜ਼ਰੂਰ ਹੋਊਗੀ ਉਸ ਮੀਟਿੰਗ ਦੇ ਵਿੱਚ ਅਤੇ ਨਾਮ ਦੱਸ ਕੇ ਆਏ ਵੀ ਜਾਣਗੇ ਕਿ ਕੌਣ ਕੌਣ ਮਾਈਨਿੰਗ ਕਰਦਾ ਰਿਹਾ, ਕਿਹਨੇ ਕਿਹਨੇ ਪੰਜਾਬ ਦਾ ਕੀ ਲੁੱਟਿਆ, ਕਿਉਂਕਿ ਪਹਿਲਾਂ ਅਗਰ ਦੋਸਤ ਵੀ ਚੰਗੇ ਸੀ ਤਾਂ ਹੁਣ ਦੁਸ਼ਮਣੀ ਵੀ ਚੰਗੀ ਤਰ੍ਹਾਂ ਨਿਭਾਵਾਂਗੇ। ਕੈਪਟਨ ਅਮਰਿੰਦਰ ਸਿੰਘ ਅਤੇ ਮਹਾਰਾਣੀ ਪਰਨੀਤ ਕੌਰ ਜਲਦ ਸੀਐਮ ਭਗਵੰਤ ਮਾਨ ਨੂੰ ਮਿਲਣਗੇ। ਕੁਝ ਪਟਿਆਲਾ ਦੇ ਸੰਬੰਧ ਦੇ ਵਿਸ਼ੇ ਨੇ ਜਿਵੇਂ ਕਿ ਉੱਥੋਂ ਦੇ ਕਾਰਪੋਰੇਸ਼ਨ ਦੇ ਫੰਡ ਰੋਕ ਦਿੱਤੇ ਗਏ ਨੇ, ਡਿਵੈਲਪਮੈਂਟ ਦੇ ਫੰਡ ਰੋਕ ਦਿੱਤੇ ਗਏ ਨੇ, ਕਿਉਂਕਿ ਸ਼ਹਿਰ ਮਹਾਰਾਜਾ ਸਾਹਿਬ ਦਾ ਹੈਗਾ ਅਤੇ ਉਸ ਸੰਬੰਧ ਦੇ ਵਿੱਚ ਜਿਹੜੇ ਅਧੂਰੇ ਕੰਮ ਕਾਜ ਨੇ ਜਿਹਦੀ ਫੰਡਿੰਗ ਨਹੀਂ ਆ ਰਹੀ ਉਸ ਸੰਬੰਧ ਦੇ ਵਿੱਚ ਜਲਦ ਸੀਐਮ ਸਾਹਿਬ ਨੂੰ ਮਿਲਿਆ ਜਾਊਗਾ। ਕੈਪਟਨ ਅਮਰਿੰਦਰ ਸਿੰਘ ਕਾਂਗਰਸ ਵੇਲੇ ਦੇ ਭ੍ਰਿਸ਼ਟ ਮੰਤਰੀਆਂ ਦੀ ਸੂਚੀ ਮੁੱਖ ਮੰਤਰੀ ਮਾਨ ਨੂੰ ਸੌਂਪੀ ਜਾਣਗੀਆਂ, ਜਿਸ ਨੂੰ ਲੈ ਕੇ ਸ਼ਮਸ਼ੇਰ ਸਿੰਘ ਦੁੱਲੋ ਨੇ ਕੈਪਟਨ ਅਮਰਿੰਦਰ ਸਿੰਘ ਤੇ ਸਵਾਲ ਚੁੱਕਦੇ ਕਿਹਾ ਕਿ ਜੇਕਰ ਕੈਪਟਨ ਸਾਹਿਬ ਚੰਗੇ ਹੁੰਦੇ ਤਾਂ ਮੁੱਖ ਮੰਤਰੀ ਹੁੰਦੇ ਹੋਏ ਜੋ ਭ੍ਰਿਸ਼ਟਾਚਾਰ ਮੰਤਰੀਆਂ 'ਤੇ ਕਾਰਵਾਈ ਕਰਦੇ ਅਤੇ ਅੱਜ ਉਹਨਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੂਚੀ ਦੇਣ ਦੀ ਜ਼ਰੂਰਤ ਨਹੀਂ ਪੈਂਦੀ। ਦੁੱਲੋ ਸਾਹਿਬ, ਪੰਜਾਬ ਸਰਕਾਰ ਵੱਲੋਂ ਜਿਹੜਾ ਵੀ ਐਪੀ ਕਲਚਰ ਨੂੰ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਤੁਹਾਡੇ ਵੀ ਜਿਹੜੀ ਸੁਰੱਖਿਆ ਕਰਮਚਾਰੀਆਂ ਦੇ ਵਿੱਚ ਕਟੌਤੀ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਵੀ ਚੰਗੀ ਗੱਲ ਹੈ, ਵੀ ਆਈ ਪੀ ਕਲਚਰ ਖਤਮ ਹੋਣਾ ਚਾਹੀਦਾ ਔਰ ਇਹ 'ਚ ਪਿੱਕ ਐਂਡ ਚੂਜ਼ ਨਹੀਂ ਹੋਣੀ ਚਾਹੀਦੀ। ਸਿਕਿਉਰਟੀਆਂ ਜਿਹੜੀਆਂ ਪਿਛਲੇ ਸਮੇਂ ਤੋਂ ਥਰੈਟ ਪਰਸੈਪਸ਼ਨ ਦੇ ਤੌਰ 'ਤੇ ਦਿੱਤੀਆਂ ਗਈਆਂ ਸੀ, ਕਿਉਂਕਿ ਇਹ ਜਦੋਂ ਮਿਲੀਟੈਂਸੀ ਦੀ ਪੰਜਾਬ 'ਚ ਉਸ ਸਮੇਂ 'ਤੇ ਜਿਹੜੇ ਕਾਂਗਰਸ ਦੇ ਅਹੁਦੇਦਾਰ ਅਤੇ ਜਿਹੜੇ ਨੈਸ਼ਨਲਿਸਟ ਲੋਕ ਸੀ, ਚਾਹੇ ਉਹ ਅਕਾਲੀ ਸੀ, ਚਾਹੇ ਉਹ ਬੀ ਜੇ ਪੀ ਦੇ ਸੀ, ਚਾਹੇ ਕਮਿਊਨਿਸਟ ਲੀਡਰ ਸੀ, ਔਰ ਕਾਫੀ ਮਾਰੇ ਵੀ ਗਏ ਸੀ। 1600 ਲੀਡਰ ਮਰਿਆ ਮਾਰਿਆ ਗਿਆ, ਈਵਨ ਮੁੱਖ ਮੰਤਰੀ ਬੇਅੰਤ ਸਿੰਘ ਜੀ ਉਹ ਮਾਰੇ ਗਏ, ਹੋਰ ਵੀ ਵੱਖ ਵੱਖ ਪਾਰਟੀਆਂ ਦੇ ਆਗੂ ਅਕਾਲੀ ਵੀ ਮਰੇ ਨੇ ਜਿਹੜੇ ਨੈਸ਼ਨਲਿਸਟ ਕਬੀਲ ਦੇ ਸੀ, ਕਈ ਤਾਂ ਖਾਲਿਸਤਾਨੀ ਦੀ, ਕਈ ਉਹਨਾਂ ਨਾਲ ਮਿਲੇ ਵੀ ਹੋਏ ਸੀ। ਪਰ ਉਦੋਂ ਇਹ ਸਿਕਿਉਰਟੀਆਂ ਦਿੱਤੀਆਂ ਗਈਆਂ, ਮੇਰੇ ਕੋਲ ਵੀ ਬਹੁਤ ਲੰਬੇ ਸਿਰੇ ਤੋਂ 80 ਤੋਂ ਲੈ ਕੇ ਸਿਕਿਉਰਟੀ ਚੱਲੀ ਆਉਂਦੀ, ਕਿਉਂਕਿ ਮੇਰੇ 'ਤੇ ਆਪਣੇ 'ਤੇ ਵੀ ਅਟੈਕ ਹੋਇਆ, ਮੇਰੇ ਆਫਿਸ 'ਚ ਹੋਇਆ, ਖੰਨੇ 'ਚ 3 ਅਟੈਂਪਟ 'ਚ ਮੈਂ ਬਚੇ ਹਾਂ। ਇਹ ਹੋਣੀ ਚਾਹੀਦੀ ਹੈ, ਪਰ ਵੀ ਆਈ ਪੀ ਕਲਚਰ ਜਿਹੜਾ ਮਾਨ ਸਾਹਿਬ ਨੇ ਸ਼ੁਰੂ ਕੀਤਾ ਚੰਗੀ ਗੱਲ ਹੈ, ਔਰ ਅੰਗਰੇਜ਼ੀ ਦੀ ਕਹਾਵਤ ਹੈ ਵੀ ਕਿ ਚੈਰਿਟੀ ਬਿਗਿਨਸ ਐਟ ਹੋਮ, ਟਾਰਗੇਟ ਨਹੀਂ ਬਣਾਉਣਾ ਚਾਹੀਦਾ, ਮੈਰਿਟ 'ਤੇ ਲੈਣੀ ਚਾਹੀਦੀ ਹੈ। ਠੀਕ ਹੈ, ਪਿਛ ਮੈਂ ਤਾਂ ਈਵਨ ਮੁੱਖ ਮੰਤਰੀ ਬੇਅੰਤ ਸਿੰਘ ਅਮਰਿੰਦਰ ਸਿੰਘ ਵੇਲੇ ਮੈਂ ਲਿਖ ਕੇ ਵੀ ਦਿੱਤਾ ਮੁੱਖ ਮੰਤਰੀ ਨੂੰ, ਡੀ ਜੀ ਪੀ ਨੂੰ ਵੀ ਲਿਖ ਕੇ ਦਿੱਤਾ ਸੀ
कि जिहड़ी पंजाब च सिक्योरिटी है रैशनलाइज होनी चाहीदी आ। दुल्लो साहब, एक पासे तो वी आई पी कल्चर खत्म किया जा रहा, सिक्योरिटी वापस ली जा रही है, पर उत्थे ही जेकर गल पंजाब की की जाए तो पंजाब दे विच जिहड़ी कतलेआम की भी जिहड़ी वारदातां सामने आउंदी रहिण, चाहे लुट खोह दी हो, किस तरह तुसीं देखदे हो वी कामयाब होगी जां लीडर ने जिहड़े उन्हां नूं इसका किन्ना क जिहड़ा खमियाजा भुगतना पै सकदा? ते है वी अज भी मर्डर किन्ने हो रहे ने, गैंगस्टर किन्ने ने, बैंकां किवें लुटी गईआं, ए टी एम किन्ने पोड़े जा रहे ने, अज भी मोटरसाइकलों तो लड़कियों दिया बालियां लाइया जा लॉ एंड ऑर्डर की प्रॉब्लम है। पहला मैं तो कहूँगा वह जे हालात पैदा करो कि जो भी कोई यहोजा पंजाब कहते तो असं बनावे भी आम औरत जी तुरी जाती है वो वाल कोई झाक ना सके, वह तो अजे हालात ही नहीं है। एक वाह वाह खट्टन ली एक अपना मंत्री भी अंदर करता वाहवा खट्टन वास्ते, करप्शन करप्शन तो बहुत चलती आ रही है, माफिए के खिलाफ करप्शन के खिलाफ ये लोगों ने इन्हों राज दिता है अपने ते कार्रवाई वाहवा खट्टन ली जिन्होंने पुरानी करप्शन की है, पुराने माफिया ने, पुराने मिनिस्टर के स्कैम ने, जिदी कैप्टन अमरिंदर सिंह सरप्रस्ती करता रहा, अज कैप्टन कह रहा भी मैं उन्होंने नाम लवागा, सरप्रस्ती तो मुख्यमंत्री तो बिना पता नहीं हिल सकता। हुण मान साहब है जे प्रोटेक्ट करूगा समगलरां नूं माफिया नूं या करप्शन नूं तां इहदा मतलब तां फिर दाल च काला काला कुछ। फतेहगढ़ साहब तो जगमीत सिंह, जी मीडिया।